अस्सलाम वालेकुम जी, मैं आतिक रहमान और तुसा तकी रहो अपना यूट्यूब चैनल कश्मीर व्लॉग। उम्मीद करना ठीक ठाक हो, सो हैरियत नाल दसो और खुश बाश हो। इस वक्त मैं तुसें दसना चला कि मैं मौजूद हाँ न्यू टाउन डड्याल। ये तुसा तकी सकने हो, मैं हुन चलसा इत्थे उपर। ये पहाड़ी है, इसने उपर जसा फिर तुसा इत्थों दसने आं नीचे ना नज़ारा। माशाल्लाह बहुत खूबसूरत नज़र आई रहा, लिहाजा हुन चलने आं असां उपर। बिल्कुल जी, पहाड़ी असां उपर जा रहे हैं तो बड़ी बहुत ज़्यादा ऊंची पहाड़ी है, तकी सकने हो। हाँ, ये सब भाई मेहरबानियां ही साढ़े भाई आतफ नहीं कि उन्हें असें मशवरा दिता कि इतने अच्छो, तो लिहाजा अस आई गए। तो भाई जी बड़ी ऊंची जा पर चाड़ी आंदा ने थे, माशाल्लाह जी जबरदस्त। इस साइड पर माजर कॉलोनी है, लिहाजा अज आप रोड चलने जबरदस्त जी। है तो कुछ जनाब ये पिछे तुम तकी सकने माजर कॉलोनी है, टोटल माजर है जरा के कुछ तो बार्डर ने पार बार्डर पारों आए हुए, तो कुछ जो बंदे बार्डर नज़दीक तू आए हुए, ये सारे माजर कॉलोनी ने बंदे जनाब। असं पहुंची आए पहाड़ी ने उपर, है तको जनाब है तको कितना खूबसूरत नज़ारा। न्यू टाउन ने ऐसी वीडियो अज तक किसी नहीं सी अपलोड की, तो मैं है चलो सारे संगे दोस्तों न्यू टाउन ने वीडियो भी बनाई तो दसने। तो पहाड़ी तुम तकी सकने हो कितनी खतरनाक है, दो पैसा उतराई है, तो जे अगर इतों बंदा नीचे गिरी जाए तो फिर समझी लो खलसी उस नीचे जे सड़क चे। साढ़े नाल भाई और मौजूद है, वो तो बस करी वो नीचे बेच रहे। वो भाई उपर आई जाना माड़े बारे का सोचा ने, वो बहने तो उठने आने बहुत ज्यादा सा जड़ीगा। मैं अगर ये इस जगह पर मैं आता रोज़ ना आनी इतना बे तो सारे न्यू टाउन ना नज़ारा करा। भाई उन्होंने घर नीचे मौजूद है, इन्होंने घर भी इतना नीचे मौजूद है। तकी सकने हो सारा, ये जितनी नीचे तुम जगह नजर छनी है, ये जड़ी नीचे है ये न्यू माजर कॉलोनी है न्यू टाउन तो बाहर है। ये रोड नीचे जानी पी है मीरपुर रोड जा रही। भाई और अपर पहुंची है तो आखने के बहुत मुश्किल रास्ते पर जाने ने रास्ता दूसरा सा। मैं भाई क्या असा देहाती लोग हैं, जितों मर्जी अस उतों पहुंची जुसा उपर, इसने कड़ा मुश्किल है जी। भाई जी अगे अच्छो ना इतने अच्छो ना इतना बेसन ओ तको टेने ओ भाई जी क्या ने आई जाओ इतने, मैं तो नाल वीडियो भी बनाना पे भाई और डरने डरने अच्छे जनाब। ओ पहली दफा आया जी इतने, भाई और आने पहली दफा आया। भाई जी हुन तुसा बंदे दसो कि अपना घर तुसा ना केड़ा आया, तो नाल मिकी भी दसो मारा घर है केड़ा घर है वो जितरा तुसने नु कथिया आया पुन्ने। ओ बिल्कुल ओ तकरीब का सी रंग आई ना जालो जनाब, वीडियो च तो कोनी नजर छना। बहरहाल भाई और घर वो पीली कोठी किसने ना लाया और चिट्टे रंग चिट्टे बिल्कुल पीला जड़ने माल्टी जे कलर ना रंग है। ठीक है जी, अच्छा तुसा इतने रहने हो तो तुम पहली दफा इतने आए हो जी? हाँ वैसे ना वैसे सोचा भी नहीं थे तो को मैं किस तरह सोचा कि इतना इस पहाड़ी ने उपर जलो। बस जी ना कदा यूट्यूब चैनल बनाया ना कोई इधर कदा पर फिर भी मैं भाई ना बहुत शुक्रिया अदा करना, ये माड़े दोस्त थे ते असा गठा वक्त गुजारिया कॉलेज च बहुत टाइम, ते ये हुन बस अपने कम ही मसरूफ ते असा अपने कम ही मसरूफ हो गया। ते कॉलेज अस इना भी बीए की असा भी बीए की बस कॉलेज छोड़िया ते पोस्टर लगना पे आवने दुआ करो जल्दी लेके जा सर्विस ते टोनी च छै। एक गल भी सही है आखने के सर्विस ने इथे बड़ा मसला आ बैक करो तो सारे तुसा दसने आ कि ए नीचे बोस्टर किधर है जी? ओ नीचे मस्जिद जड़ी है, मस्जिद ने पीछे तुम मंदम जहाँ दिसना उसी वो बोस्टर है, तो आने का सर्विस बहुत कम है। तो जनाब ये जी पीछे माजर कानूनी है इसने बारे में ये कि
कितने अरसे नहीं आया हूँ ही अब न्यूटाउन से पहले नहीं बंदे न्यूटाउन से पहले नहीं आया तकरीबन 15-20 साल हो गए अंदाजा है एक ਅਸੀਂ ਤੇ ਚਲ ਇਹ ਜੇ ਕੋਠੀਆਂ ਮੰਡੀਆਂ ਹੋਏ ਪਹਿਲੇ ਸਾਰਾ ਵੀਰਾਨਾ ਸੀ ਤਾਂ ਲੋਕ ਇੱਥੇ ਆਸ਼ਨੇ ਰਾਤੀ ਕੱਲੀਆਂ ਡਰਨੇ ਹੋਣੇ ਸੁਣ ਤੇ ਤੋ ਕੋ ਮਾਸ਼ਾਅੱਲਾ ਆਬਾਦੀ ਬਿਲਕੁਲ ਜੀ ਆਬਾਦੀ ਨਾ ਕੋਈ ਸ਼ੱਕ ਨਹੀਂ ਇਤਨੀ ਆਬਾਦੀ ਹੈ ਕਿ ਸੋਚ ਹੀ ਨਹੀਂ ਸਕਣਾ ਤੋ ਹੋਰ ਹੈ ਮਜ਼ੇ ਵਾਲੀ ਗੱਲ ਇਹ ਹੈ ਕਿ ਸਭ ਇੱਥੇ ਕੋਠੀਆਂ ਹੀ ਆ ਸਭ ਇੱਥੇ ਟੋਟਲ ਕੋਠੀਆਂ ਹੀ ਆ ਕੋਈ ਤੁਸੀਂ ਸਿੰਪਲ ਮਕਾਨ ਨਹੀਂ ਨਜ਼ਰ ਆਸ਼ਨਾ ਪਿਆ ਸਭ ਟੋਟਲ ਕੋਠੀਆਂ ਸਭ ਕੋਈ ਐਸਾ ਮਕਾਨ ਨਹੀਂ ਜਿਹੜਾ ਸਾਦਾ ਹੋਇਆ ਤੇ ਰੋਡ ਜਿਹੜੀ ਨਿਊ ਟਾਊਨ ਦੇ ਅੰਦਰੋਂ ਗੁਜ਼ਰਨੀ ਪਈ ਆ ਇਹ ਥੋੜ੍ਹੀ ਪੱਟੀ ਵੀ ਕਿਉਂ ਕਿ ਇਹ ਖਰਾਬ ਹੋਈ ਗਈ ਸੀ ਤਾਂ ਹੁਣ ਨਵੀਂ ਰੋਡ ਤਿਆਰ ਹੋਣੀ ਪਈ ਹੈ ਤਾਂ ਅਸਾਂ ਨਿਊ ਟਾਊਨ ਦੇ ਅੰਦਰ ਵੀ ਜਾਸਾਂ ਅੰਦਰ ਜਾਈ ਤਾਂ ਤੁਸੀਂ ਸਾਰਾ ਬਾਈ ਰੋਡ ਤੁਸੀਂ ਇੱਕ ਵਿਊ ਦੱਸਾਂ ਲਾਸਟ ਉੱਪਰ ਵੀਡੀਓ ਲਾਸਾਂ ਅਤੇ ਵੀਡੀਓ ਕੀ ਜ਼ਿਆਦਾ ਜ਼ਿਆਦਾ ਦੋਸਤਾਂ ਵੀ ਸ਼ੇਅਰ ਕਰਿਆ ਕਰੋ ਚੈਨਲ ਕਿ ਤੁਸੀਂ ਅਸਾਂ ਜ਼ਿਆਦਾ ਸਪੋਰਟ ਚਾਹੀਦੀ ਹੈ ਮੈਂ ਇਹ ਟਰਾਈ ਬੋਰਡ ਨਾਲ ਆਉਂਦਾ ਸੀ ਟਰਾਈ ਬੋਰਡ ਅਤੇ ਇਸ ਨਾਲ ਮੈਂ ਹੁਣ ਅਸਾਂ ਕਿ ਸ਼ਾਇਦ ਵੀਡੀਓ ਨਹੀਂ ਜ਼ਰੂਰਤ ਪਿਆ ਅਸਾਂ ਬਹਰਹਾਲ ਅਸਾਂ ਇੰਨੀ ਜ਼ਰੂਰਤ ਪਈ ਹੈ ਅਤੇ ਭਾਈ ਨਹੀਂ ਕਾਲ ਇਹ ਨਹੀਂ ਮੁੱਕਣੀ ਪਈ ਸਿਸਟਮ ਸਾਰਾ ਵਿੱਚ ਤੁਸੀਂ ਇਸ ਨੇ ਵੀ ਰਿਕਾਰਡਿੰਗ ਹੋਣੀ ਅਸੀਂ ਇਹ ਦੋਸਤ ਜਿਹੜੇ ਬੰਦੇ ਬਾਹਰੇ ਮੁਲਕਾਂ ਵਿੱਚ ਤਕੀਰੇ ਖਾਸ ਕਰਕੇ ਇੰਗਲੈਂਡ ਦੇ ਅੰਦਰ ਮੈਂ ਉਹਨਾਂ ਨਾਲ ਬਹੁਤ ਸ਼ੁਕਰੀਆ ਅਦਾ ਕਰਨਾ ਕਿ ਸਭ ਤੋਂ ਜ਼ਿਆਦਾ ਵੀਡੀਓ ਜਿਹੜੀਆਂ ਤੱਕੀਆਂ ਜਾਣੀਆਂ ਉਹ ਇੰਗਲੈਂਡ ਵਿੱਚ ਤੱਕੀਆਂ ਜਾਣੀਆਂ ਜਾਂ ਯੂਨਾਈਟਿਡ ਕਿੰਗਡਮ ਵਿੱਚ ਮੈਂ ਸਾਰਿਆਂ ਭੈਣਾਂ ਭਰਾਵਾਂ ਦਾ ਸ਼ੁਕਰੀਆ ਅਦਾ ਕਰਨਾ ਕਿ ਉਹ ਆਪਣੇ ਕੀਮਤੀ ਵਕਤ ਵਿੱਚੋਂ ਟਾਈਮ ਕੱਢੀ ਤਾਂ ਮਾੜੀਆਂ ਵੀਡੀਓ ਤੱਕ ਨੇ ਇੱਕ ਦਫ਼ਾ ਦਿਲੋਂ ਸ਼ੁਕਰੀਆ ਅਦਾ ਕਰਨਾ ਆ ਅਤੇ ਇਹ ਤੱਕੋ ਦੋਸਤੋ ਜਿਹੜੇ ਬੰਦੇ ਤੁਸੀਂ ਸ਼ਾਇਦ ਕਿਤਨੇ ਬੰਦੇ ਸ਼ਾਇਦ ਉਸ ਜਿਹੜੇ ਨਿਊ ਟਾਊਨ ਨੇ ਵੀ ਵੀਡੀਓ ਤੱਕ ਸੋ ਤਾਂ ਸ਼ਾਇਦ ਕੁਝ ਬੰਦੇ ਇੱਥੇ ਉੱਪਰ ਆਏ ਉਸੋਂ ਜਿਹੜੇ ਇੱਥੇ ਨਿਊ ਟਾਊਨ ਨੇ ਰਹਿਣ ਵਾਲੇ ਅਤੇ ਸ਼ਾਇਦ ਕੁਝ ਨਾ ਵੀ ਆਏ ਉਸਨੂੰ ਬਹਰਹਾਲ ਅਸਾਂ ਉਹਨਾਂ ਨੇ ਅੱਜ ਇਹ ਨਜ਼ਾਰਾ ਦੱਸੀ ਛੁੱਣੇ ਹਾਂ ਇਹ ਸਰ ਜਿਹੜਾ ਨਿਊ ਟਾਊਨ ਆ ਇਸ ਨਾਲ ਕਿਤਨਾ ਕੁ ਰਕਬਾ ਹੋ ਸੀ ਇਹ ਰੱਖੋ ਨਾ ਪੀਆਂ ਰੱਖੋ ਜੇ ਕੋਈ ਅੰਦਾਜ਼ਾ ਨਹੀਂ ਟਰਾਈ ਬੋਟ ਵੀ ਰੱਖੋ ਇਹ ਪੀਆਂ ਰੱਖੋ ਸਾਰੀਆਂ ਚੀਜ਼ਾਂ ਕੋਈ ਅੰਦਾਜ਼ਾ ਨਹੀਂ ਕਿਤਨਾ ਰਕਬਾ ਹੋ ਸੀ ਨਾ ਕਦੇ ਇਤਫਾਕ ਹੋਇਆ ਅੱਛਾ ਬੋ ਨਾ ਇੱਥੇ ਬੋ ਬਹਿਨੇ ਆ ਤਾਂ ਫਿਰ ਗੱਪਾਂ ਸ਼ੱਪਾਂ ਲਾਉਣੇ ਆ ਜਨਾਬ ਇੱਥੇ ਬੋ ਹੁਣ ਜਨਾਬ ਦੱਸੋ ਕਿ ਕੋਈ ਕਿਆ ਅੰਦਾਜ਼ਾ ਆ ਕੋਈ ਅੰਦਾਜ਼ਾ ਨਹੀਂ ਵੈਸੇ ਇੱਥੇ ਕਿਤਨੇ ਕੁ ਕੋਠੀਆਂ ਸੁਣ ਅਸੀਂ ਨਵਾਂ ਕੋ ਸੁਣ 100-150 ਤੋਂ ਉੱਪਰ ਕੋਠੀ ਅੱਛਾ 100-150 ਅੱਛਾ ਅਤੇ ਇੱਥੇ ਲੋਕ ਰਹਿਣੇ ਵੀ ਹੈ ਜਾਂ ਸਾਰੇ ਬਾਹਰ ਚਲੇ ਗਏ ਤਕਰੀਬਨ 50% ਬੰਦੇ ਇੰਗਲੈਂਡ ਨੇ ਜ਼ਿਆਦਾਤਰ ਬਾਈ ਇੱਥੇ ਕੋਠੀਆਂ ਨਹੀਂ ਰੀਸ ਹੋ ਰੀਸ ਤੋਂ ਵੀ ਪਤਾ ਫਿਰ ਰੀਸਾਂ ਨਾਲ ਕੰਮ ਸ਼ੁਰੂ ਹੋ ਜਾਏ ਤਾਂ ਫਿਰ ਇਹ ਕੁਝ ਹੋਣਾ ਬੜਾ ਰੀਸ ਹੋ ਰੀਸ ਕੋਠੀਆਂ ਨਹੀਂ ਵਾਪਸ ਲੈ ਜਾਣਾ ਇੰਗਲੈਂਡ ਤਾਂ ਪਿੱਛਾ ਫਿਰ ਜਾਂ ਤਾਂ ਕਿਰਾਏਦਾਰ ਵੀ ਨੇ ਜਾਂ ਫਿਰ ਪਿੱਛੇ ਸਿੱਖਾਂ ਜਾਂ ਹੋਣੀ ਨਾ ਉਹ ਸੀ ਆਹੀ ਨਾ ਸੇਮ ਲੱਗੀ ਲੱਗੀ ਕੋਠੀ ਖਰਾਬ ਹੋ ਜਾਣੀ ਫਿਰ ਇਸਨੇ ਫਿਰ ਖਰਚਾ ਕਰਨੇ ਫਿਰ ਲੈ ਜਾਣੇ ਉਹ ਹਿਸਾਬ ਹੈ ਸਾਰੇ ਲੋਕਾਂ ਨੇ ਮਤਲਬ ਰੀਸ ਪੇ ਵੀ ਨਕਲ ਕਰੀ ਜਾਣੇ ਜੀ ਹਾਂ ਫਾਇਦਾ ਤਾਂ ਕੋਈ ਨਹੀਂ ਹੋਇਆ ਬਸ ਆਉਣੇ ਬੰਦੇ ਬਾਹਰੇ ਨੇ ਬੰਦੇ ਨਾ ਤਾਂ ਉਹ ਆਉਣੇ ਕਿ ਲੋਕ ਤੱਕੋ ਇੱਥੋਂ ਇਸਲਾਮਾਬਾਦ ਚਲੇ ਜਾਓ ਨਾ ਤਾਂ ਉੱਥੇ ਲੋਕ ਖੁਦ ਕਿਰਾਇਆ ਦੇ ਤਾਂ ਮਕਾਨਾਂ ਹੀ ਰਹਿਣੇ ਤਾਂ ਇੱਥੇ ਲੋਕ ਕੋਠੀਆਂ ਵੀ ਚੜ੍ਹਨੇ ਔਰ ਕਿਰਾਏਦਾਰ ਆਉਣੀ ਆਪੂ ਰੱਖਣੇ ਤਾਂ ਉਹਨੇ ਮੰਥਲੀ ਦੇ ਜੀ ਅੱਛੀ ਗੱਲ ਹੈ ਤਾਂ ਹੁਣ ਅਸਾਂ ਨਾਲ ਚੀਜ਼ਾਂ ਆਉਂਦੀਆਂ ਵਾ ਇਹ ਕੋਈ ਖਾਈ ਪੀ ਕਿੰਨੇ ਆ ਪੇਟ ਪੂਜਾ ਕਰਨੇ ਆ ਕਿਹਾ ਕਿ ਅਸਾਂ ਸੁਬਾਹ ਨੇ ਨਿਕਲਤੇ ਹੋਏ ਹਾਂ ਤਾਂ ਟਾਈਮ ਤਕਰੀਬਨ 2 ਨਾ ਹੋ ਗਿਆ ਸ਼ਾਇਦ ਵੀਡੀਓ ਤੁਸਾਂ ਵੀ ਕੈਬ ਤਾਂ ਕਿਸ ਦਿਨ ਮਿਲ ਸੀ ਬਹਰਹਾਲ ਅਸਾਂ ਹੁਣ ਖਾਣੇ ਪੀਣੇ ਆ ਤਾਂ ਫਿਰ ਅੱਗੇ ਤੁਸਾਂ ਇੱਕ ਵੀਡੀਓ ਨੀਚੇ ਚੱਲ ਸਾਂ ਅਸਾਂ ਰੋਡਾਂ ਦੀ ਵੀਡੀਓ ਬਣਾ ਸਾਂ ਸਾਰੇ ਕੋਠੀਆਂ ਦੱਸਾਂ ਤਾਂ ਉਹ ਵੀਡੀਓ ਲਾਜ਼ਮੀ ਤੱਕਿਆ ਤੁਸਾਂ ਐਂਡ ਜੀ ਆ ਹਾਂਜੀ ਜਨਾਬ ਹੁਣ ਪੇਟ ਪੂਜਾ ਹੋਈ ਗਈ ਫਾਈਨਲੀ ਤਾਂ ਹੁਣ ਅਸਾਂ ਚੱਲੇ ਹਾਂ ਵਾਪਸ ਨੀਚੇ ਦੁਸ਼ਵਾਰ ਰਸਤਿਆਂ ਪਰੋਂ ਆਏ ਹਾਂ ਤਾਂ ਹੁਣ ਦੁਸ਼ਵਾਰ ਰਸਤਿਆਂ ਪਰੋਂ ਮੁੜੇ ਵਾਪਸ ਜਾ ਸਾਂ
ਇਹ ਤਾਂ ਕੋਈ ਜਨਾਬ ਜ਼ਬਰਦਸਤ ਜੀ ਜ਼ਬਰਦਸਤ ਇੱਥੋਂ ਦਾ ਜਨਾਬ ਮੈਂ ਆਖਣਾ ਕਿ ਇਹ ਵਿਊ ਤਾਂ ਟੈਂਕੀ ਡਡਿਆਲ ਵਾਲਾ ਵਿਊ ਸੇਮ ਹੀ ਹੈ ਕਿਉਂਕਿ ਉਹ ਵੀ ਪਹਾੜੀ ਬਹੁਤ ਉੱਚੀ ਹੈ ਉਸਨੇ ਪਰ ਜਾਣਾ ਇਤਨਾ ਮੁਸ਼ਕਿਲ ਨਹੀਂ ਉਸਨੇ ਪਰ ਜਾਣਾ ਬਹੁਤ ਹੀ ਮੁਸ਼ਕਿਲ ਹੈ ਸੋ ਇਹ ਤੱਕੋ ਜਨਾਬ ਇਹ ਨੀਚੇ ਇਸ ਰਸਤੇ ਪਰ ਅਸਾਂ ਮੁੜੀ ਤਾਂ ਵਾਪਸ ਨੀਚੇ ਜਾਣਾ ਆਈ ਜਾਓ ਭਾਈ ਜੀ ਆਈ ਜਾਓ ਜਲਦੀ ਅੱਛੋ ਇਹ ਤੱਕੋ ਇਹ ਕਿਸ ਰਸਤੇ ਪਰ ਆਏ ਹਾਂ ਖਾਸ ਕਰੀ ਤੁਸਾਂ ਭੈਣਾਂ ਭਰਾ ਵਾਸਤੇ ਡਰ ਵੀ ਲੱਗਣਾ ਆ ਇਹਨਾਂ ਮੈਂ ਪੂਰਾ ਸੱਜਾ ਖੱਬਾ ਹੋਈ ਜਾਂਦਾ ਵੀਡੀਓ ਰਹਿ ਇੱਥੇ ਅੱਧਾ ਹੀ 'ਚ ਭਾਈ ਹੋਰ ਅਜਾ ਬਹੁਤ ਪਿੱਛੇ ਇਹ ਮੌਜੂਦਾ ਇੱਥੇ ਰਹਿਣ ਵਾਲੇ ਭਾਈ ਹੋਰੇ ਤਾਂ ਫਿਰ ਵੀ ਡਰਨੇ ਝੱਕਣੇ ਮੈਂ ਹਾਂ ਭਾਈ ਜੀ ਮੈਂ ਤਾਂ ਨਾ ਡਰਨਾ ਝੱਕਣਾ ਕਿਉਂਕਿ ਅਸਾਂ ਫੁੱਲ ਦੇਸੀ ਮਾਹੌਲ 'ਚ ਪਲੇ ਹਾਂ ਅਸਾਂ ਇਹਨਾਂ ਇਹ ਜਿਹੀਆਂ ਪਹਾੜੀਆਂ ਪਰ ਚੜ੍ਹਨਾ ਉਤਰਨਾ ਸਭ ਕੁਝ ਜਾਣਦੇ ਹਾਂ ਅੱਜ ਹੈ ਟਾਪ ਪੂਰੇ ਮੈਂ ਨੀਚੇ ਆਈ ਚੁੱਕਿਆ ਹੁਣ ਅਸਾਂ ਨੀਚੇ ਚਲੇ ਤਾਂ ਸੜਕਾਂ ਨਹੀਂ ਆਪਣੇ ਵੀਡੀਓ ਬਣਾ ਸਾਂ ਕੋਠੀਆਂ ਦੀ ਵੀਡੀਓ ਤੁਸੀਂ ਦੱਸਦੇ ਹਾਂ ਨੀਚਾ ਚਲੀਦਾ ਇਹ ਪਿੱਛੇ ਤੁਸੀਂ ਤੱਕ ਸਕਦੇ ਹੋ ਪੰਜ ਕੋਠੀਆਂ ਹੋਈਆਂ ਪੰਜ ਸੇਮ ਇੱਕੇ ਡਿਜ਼ਾਇਨ 'ਚ ਤਿਆਰ ਹੋਈਆਂ ਵਾ ਸੇਮ ਚਾਹੇ ਪੰਜਾਂ ਪੁਰਾਣੀਆਂ ਹੋਈਆਂ ਜਾਂ ਕੋਈ ਕੈ ਸਿਸਟਮ ਹੈ ਬਹਰਹਾਲ ਬਿਲਕੁਲ ਇੱਕੇ ਸੇਮ ਡਿਜ਼ਾਇਨ ਆ ਪੰਜਾਂ ਕੋਠੀਆਂ ਦਾ